ਓਕੇ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ। ਆਂਟੀ ਜੀ ਤੁਹਾਡਾ ਜਨਮ ਦਿਨ ਕਦੋਂ ਆ? 1936 8 ਤਰੀਕ 9ਵਾਂ ਮਹੀਨਾ। ਓਕੇ ਤੁਸੀਂ ਕਿੱਥੇ ਤੁਹਾਡਾ ਜਨਮ ਹੋਇਆ ਸੀ? ਦਸਾਂਝ ਕਲਾਂ ਪਿੰਡ ਸਾਡਾ। ਓਕੇ ਇੰਡੀਆ ਦੇ ਵਿੱਚ ਫਿਰ? ਇੰਡੀਆ। ਓਕੇ ਤੁਸੀਂ ਕਿਹੜੇ ਡੇਟ ਕੈਨੇਡਾ ਨੂੰ ਆਏ ਸੀ? ਕੈਨੇਡਾ? ਹਾਂਜੀ ਤੁਸੀਂ ਕਦੋਂ ਕੈਨੇਡਾ ਨੂੰ ਆਏ ਸੀ? 1970 ਚ। ਓਕੇ ਕਿਹੜਾ ਮਹੀਨਾ ਸੀ ਉਦੋਂ? ਫਰਵਰੀ 10 ਤਰੀਕ। ਓਕੇ ਤੁਸੀਂ ਕਿੰਦਾ ਫੈਸਲਾ ਬਣਾਇਆ ਕੈਨੇਡਾ ਨੂੰ ਆਉਣ ਲਈ? ਹੈਂ? ਤੁਸੀਂ ਫੈਸਲਾ ਕਿੰਦਾ ਬਣਾਇਆ ਸੀ ਕੈਨੇਡਾ ਨੂੰ ਆਉਣ ਲਈ? ਤੁਹਾਡੇ ਇੱਥੇ ਹੋਰ ਕੋਈ ਰਿਸ਼ਤੇਦਾਰ ਸੀ? ਤੁਸੀਂ ਮੇਰੇ ਨੇ ਸਾਡੀ ਚਿੱਠੀ ਭਰੀ ਸੀ। ਓਕੇ ਤੁਹਾਡੇ ਭਰਾ ਇੱਥੇ ਪਹਿਲਾਂ ਹੀ ਰਹਿੰਦਾ ਸੀ? ਪਹਿਲਾਂ ਆਇਓ ਸੀ। ਉਹ ਕਿੱਥੇ ਰਹਿੰਦੇ ਸੀ? ਵਿਕਟੋਰੀਆ ਅਸੀਂ ਆਏ। ਓਕੇ ਫਿਰ ਤੁਸੀਂ ਪਹਿਲੀ ਵਾਰੀ ਆਇਆ ਇੰਡੀਆ ਤੋਂ ਤੁਸੀਂ ਵਿਕਟੋਰੀਆ ਤੁਹਾਡਾ ਪਲੇਨ ਆਇਆ ਸੀ? ਹਾਂਜੀ ਪਲੇਨ ਵਿਕਟੋਰੀਆ। ਓਕੇ ਤੁਹਾਡੇ ਭਰਾ ਨੂੰ ਕਿੰਨੇ ਸਾਲ ਹੋ ਗਏ ਸੀ ਇੱਥੇ ਰਹਿੰਦਾ ਵਿਕਟੋਰੀਆ ਦੇ ਵਿੱਚ? ਉਹਨੂੰ ਤਾਂ ਚਿਰ ਹੋ ਗਿਆ, ਉਹਦੇ ਤਾਂ ਤਰੀਕ ਦਾ ਨਹੀਂ ਮੈਨੂੰ ਪਤਾ। ਓਕੇ ਤੇ ਤੁਹਾਡੇ ਤੋਂ ਹੁਣ ਤਾਂ ਆਪ ਵੀ ਹੈ ਮੁੱਕ ਗਿਆ ਕਈ ਸਾਲ। ਹਾਂਜੀ ਉਹ ਤੁਹਾਡੇ ਤੋਂ ਕਾਫੀ ਸਾਲ ਪਹਿਲਾਂ ਆਇਆ ਸੀ ਵਿਕਟੋਰੀਆ ਨੂੰ? ਹਾਂਜੀ ਥੋੜੇ ਸਾਲ ਪਹਿਲਾਂ। ਓਕੇ ਉਹ ਇੱਥੇ ਕੰਮ ਕਰਨ ਆਏ ਸੀ ਤੁਹਾਡੇ ਭਰਾ? ਕਰਦੇ ਸੀ ਮਹਿਲ ਚ ਵਿਕਟੋਰੀਆ। ਓਕੇ ਓਕੇ ਤੁਹਾਡੇ ਹੋਰ ਕੋਈ ਰਿਸ਼ਤੇਦਾਰ ਇੱਥੇ ਸੀ ਤੁਹਾਡੇ ਭਰਾ ਤੋਂ ਛੋਟੇ? 2 ਭਰਾ ਹੋਰ ਸੀਗੇ। ਓਕੇ ਉਹ ਵੀ ਵਿਕਟੋਰੀਆ ਸੀ ਇੱਕ। ਓਕੇ ਇੱਕ ਇੱਥੇ ਕੰਮ ਨਹੀਂ ਸੀ ਉੱਥੇ ਮਿਲਦਾ ਤਾਂ ਇੱਥੇ ਡਾਨਰ ਕਰਦਾ ਸੀ। ਓਕੇ ਹਾਂਜੀ ਫਿਰ ਤੁਹਾਡੇ ਕੋਲ 3 ਭਰਾ ਸੀ ਇੱਥੇ ਕੈਨੇਡਾ ਦੇ ਵਿੱਚ ਰਹਿੰਦੇ? 2 ਵਿਕਟੋਰੀਆ, ਇੱਕ ਡੋਨਲਡ, ਇੱਕ ਇੱਥੇ। ਹਾਂਜੀ ਓਕੇ ਜਦੋਂ ਤੁਸੀਂ ਆਏ ਪਹਿਲੀ ਵਾਰੀ ਕੈਨੇਡਾ ਨੂੰ ਤੁਸੀਂ ਕਿੰਦਾ ਆਏ? ਤੁਸੀਂ ਵਿਜ਼ਿਟਰ ਬਣ ਕੇ ਆਏ ਜਾਂ? ਚਿੱਠੀ ਭਰੀ ਸੀ ਉਹਨਾਂ ਨੇ, ਅਸੀਂ ਪੱਕੇ ਹੀ ਆਏ ਸੀ। ਓਕੇ ਜਿਹੜਾ ਪਰਮਾਨੈਂਟ? ਨਹੀਂ ਅਸੀਂ ਇਕੱਠੇ। ਰਾਣੀ ਸੀ ਨਾਲ ਸਾਡੇ 4 ਸਾਲ ਦੀ। ਓਕੇ ਰਾਣੀ ਤੁਹਾਡੀ ਬੇਟੀ ਆ? ਹਾਂ ਓਕੇ 2 ਜਣੇ ਅਸੀਂ। ਓਕੇ ਤੀਜਾ ਬੰਦਾ ਕੌਣ ਸੀ ਤੁਹਾਡਾ? ਤੇ ਤੁਸੀਂ ਕਹਿੰਦੇ ਤੁਸੀਂ 3 ਜਾਣੇ ਆਏ ਸੀ? ਤੁਹਾਡੀ ਹਸਬੈਂਡ। ਓਕੇ ਓਕੇ ਫਿਰ ਤੁਸੀਂ ਤਿੰਨੀ ਪਰਮਾਨੈਂਟ ਇੱਥੇ ਲਾ ਕੇ ਪਰਮਾਨੈਂਟ ਸਿਟੀਜ਼ਨ ਬਣ ਗਏ ਹੈ ਨਾ? ਸਿਟੀਜ਼ਨ ਮੇਰੇ ਕੋਲ ਹੈਗਾ। ਹਾਂਜੀ ਓਕੇ ਓਕੇ ਜਦੋਂ ਤੁਸੀਂ ਕੈਨੇਡਾ ਨੂੰ ਆਏ ਤੁਸੀਂ ਪਲੇਨ ਦੇ ਵਿੱਚ ਆਏ? ਪਹਿਲੀ ਵਾਰੀ ਕੈਨੇਡਾ ਨੂੰ ਆਏ? ਹਾਂਜੀ ਤੁਹਾਡਾ ਪਲੇਨ ਕਿਤੇ ਰੁਕਿਆ ਰਾਹ ਦੇ ਵਿੱਚ? ਰਾਹ 'ਚ ਇੱਕ ਵਾਰੀ ਟੋਕੀਓ ਰੁਕਿਆ। ਰਾਹ 'ਚ ਰਾਤ ਰਹੇ ਸੀ ਉੱਥੇ। ਹਾਂਜੀ ਫਿਰ ਵੈਨਕੂਵਰ ਉਤਰੇ। ਓਕੇ ਵੈਨਕੂਵਰ ਤੁਸੀਂ ਵੈਨਕੂਵਰੋਂ ਫਿਰ ਵਿਕਟੋਰੀਆ ਨੂੰ ਛੋਟਾ ਪਲੇਨ ਗਿਆ। ਓਕੇ ਜੋ ਪਹਿਲਾ ਤੁਸੀਂ ਸ਼ਹਿਰ ਤੁਸੀਂ ਰੁਕੇ ਕੈਨੇਡਾ ਦੇ ਵਿੱਚ ਵੈਨਕੂਵਰ ਸੀ? ਪਹਿਲਾ ਸ਼ਹਿਰ ਵੈਨਕੂਵਰ ਸੀ ਜਿੱਥੇ ਤੁਸੀਂ? ਓਕੇ ਓਕੇ ਤੁਹਾਡੀ ਪਹਿਲਾਂ ਕੀ ਯਾਦ ਕਰਨੀ ਆ ਕੈਨੇਡਾ ਦੀ? ਤੁਹਾਨੂੰ ਕਿੰਦਾ ਜਦੋਂ ਤੁਹਾਡਾ ਪਲੇਨ ਰੁਕਿਆ ਤੁਹਾਨੂੰ ਕਿੰਦਾ ਕੈਨੇਡਾ ਲੱਗਾ? ਉਦੋਂ ਤਾਂ ਫਿਰ ਆਉਂਦਾ ਨਹੀਂ ਸੀ ਸਾਨੂੰ ਕੁਛ। ਇੱਥੇ ਉਹ ਏਅਰਪੋਰਟ ਤੇ ਰੱਖੀਆਂ ਸੀ ਉਹਨੇ ਆਪਣੀਆਂ ਕੁੜੀਆਂ। ਹਾਂਜੀ ਤੁਹਾਡੇ ਵਰਗੀਆਂ। ਹਾਂਜੀ ਤਾਂ ਉਹ ਪੰਜਾਬੀ 'ਚ ਗੱਲ ਪੁੱਛਦੀਆਂ ਸੀ ਫਿਰ ਉਹ ਗੋਰੇ ਨੂੰ ਦੱਸਦੀਆਂ ਸੀ। ਸਾਨੂੰ ਕਿਹੜੀ ਇੰਗਲਿਸ਼ ਆਉਂਦੀ ਸੀ? ਹਾਂਜੀ ਰਾਹ 'ਚ ਬਹੁਤ ਔਖਾ ਸੀ। ਉੱਥੇ ਚੀਨੇ ਸੀਗੇ, ਚੀਨਿਆਂ ਦੀ ਨਹੀਂ ਬਾਤ ਆਉਂਦੀ। ਟੋਕੀਓ। ਓਕੇ ਜੋ ਉੱਥੇ ਸਾਡਾ ਪਲੇਨ ਟੋਕੀਓ 'ਚ ਰੁਕਿਆ? ਆਹੋ ਫਿਰ ਏਦਾਂ ਹੀ ਆ। ਉੱਦਾਂ ਹੀ ਉਹ ਸੰਤਾਂ ਨਾਲ ਹੀ ਸਮਝਾਉਂਦੇ ਸੀ, ਉੱਦਾਂ ਹੀ ਕਰੀਦਾ। ਓਕੇ ਜਦੋਂ ਤੁਸੀਂ ਬਾਹਰ ਨਿਕਲੇ ਏਅਰਪੋਰਟ ਤੋਂ ਤੁਹਾਨੂੰ ਕੀ ਕੈਨੇਡਾ ਦਾ ਤੁਹਾਨੂੰ ਲੱਗਾ? ਠੰਡ ਸੀਗੀ ਕਿੰਦਾ ਦਾ? ਉਦੋਂ ਫਿਰ ਬਹੁਤ ਹੀ ਨਾ ਠੰਡ ਸੀ ਨਾ ਬਾਹਲੀ ਗਰਮੀ ਫਰਵਰੀ 'ਚ। ਓਕੇ ਓਕੇ ਕੋਈ ਜਣਾ ਤੁਹਾਨੂੰ ਏਅਰਪੋਰਟ ਤੋਂ ਚੱਕਣ ਆਇਆ? ਹਾਂ ਭਰਾ ਤੁਹਾਡਾ ਭਰਾ? ਉਹਨੇ ਭਰਜਾਈਆਂ ਭਰਾ। ਓਕੇ ਫਿਰ ਤੁਹਾਨੂੰ ਗੱਡੀ 'ਚ ਬਿਠਾ ਕੇ ਫਿਰ ਵਿਕਟੋਰੀਆ ਨੂੰ ਲੈ ਕੇ ਚਲ ਗਏ? ਹਾਂ ਗੱਡੀ 'ਚ ਬਹਾ ਕੇ ਘਰ ਲੈ ਗਏ। ਓਕੇ ਜਦੋਂ ਤੁਸੀਂ ਵਿਕਟੋਰੀਆ ਪਹੁੰਚੇ ਤੁਹਾਨੂੰ ਵਿਕਟੋਰੀਆ ਕਿੰਦਾ ਲੱਗਾ?
ਬਹੁਤ ਸੋਹਣਾ ਸ਼ਹਿਰ ਵਾ ਵਿਕਟੋਰੀਆ, ਰਾਜਧਾਨੀ ਵੀ ਸੀ ਦੀ। ਹਾਂਜੀ। ਜੇ ਤੁਹਾਡੇ ਪਹਿਲਾ 5 ਸਾਲ ਕੈਨੇਡਾ ਦੇ ਵਿੱਚ ਸੀ, ਕੈਨੇਡਾ ਦੇ ਵਿੱਚ, ਉਹ ਤੁਹਾਨੂੰ ਕੋਈ ਤਕਲੀਫ ਹੋਈ ਜਾਂ ਪਹਿਲਾਂ ਫਿਰ ਉੱਥੇ, ਹੁਣ ਵਿਕਟੋਰੀਆ ਕੰਮ ਹੈ ਨਹੀਂ ਸੀ, ਕੰਮ ਨਹੀਂ ਸੀ ਮਿਲਦਾ ਕੋਈ, ਤਾਂ ਇੱਥੇ ਡਾਨਰ ਮੇਰਾ ਭਰਾ ਕਰਦਾ ਸੀਗਾ, ਫਿਰ ਇੱਥੇ ਆ ਗਿਆ। ਓਕੇ। ਤੁਸੀਂ ਫਿਰ ਡੋਨਲਡ ਦੇ ਵਿੱਚ ਤੁਹਾਨੂੰ ਫਿਰ ਤੁਹਾਡੇ ਆਦਮੀ ਨੂੰ ਨੌਕਰੀ ਮਿਲ ਗਈ ਸੀ ਇੱਥੇ ਡੋਨਲਡ ਦੇ ਵਿੱਚ? ਡਾਨਰ ਮਿਲ ਚ ਫਿਰ ਮਿਲ ਗਈ ਪੱਕੀ। ਓਕੇ। ਇੱਥੇ ਤੁਹਾਨੂੰ ਹੋਰ ਕੋਈ ਯਾਦਗਾਰੀ ਆ ਜ਼ਿੰਦਗੀ ਕਿੰਦਾ ਕੈਨੇਡਾ 'ਚ ਹੁੰਦੀ ਸੀ ਜਦੋਂ ਤੁਸੀਂ ਪਹਿਲੀ ਵਾਰੀ ਆਏ? ਤਾਂ ਬਹੁਤ ਤੰਗੀ ਸੀਗੀ ਜਦ ਆਏ ਆ, ਫਿਰ ਤਾਂ ਵੀ ਨਹੀਂ ਸੀ ਮਿਲਦਾ ਰੈਂਟ ਤੇ ਰਹਿਣ ਲਈ। ਇੱਥੇ ਗੋਲਡਨ ਦੇ ਵਿੱਚ ਨਹੀਂ ਮਿਲਦਾ ਸੀ? ਡੋਨਲਡ ਨਹੀਂ ਮਿਲਦਾ ਸੀ? ਡਾਨਰ ਰਹੇ ਉੱਥੇ ਮਹਿਲ ਦੇ ਲਾਗੇ। ਹਾਂਜੀ, ਮਹਿਲ ਉੱਥੇ ਸੀਗੀ। ਓਕੇ। ਫਿਰ ਤੁਸੀਂ ਕਿੱਥੇ ਫਿਰ ਤੁਸੀਂ ਲੱਭ ਲਈ ਥਾਂ ਰਹਿਣ ਲਈ ਇੱਥੇ ਡੋਨਲਡ ਦੇ ਵਿੱਚ? ਹਾਂ, ਗੋਰਿਆਂ ਦੇ ਸੀਗੇ ਘਰ ਉੱਥੇ, ਗੋਰੇ ਦੇ ਇੱਕ ਦੇ, ਉਹ ਰੈਂਟ ਤੇ ਮਿਲ ਗਏ। ਓਕੇ। ਕਿੰਦਾ ਦੇ ਘਰ ਸੀਗੇ? ਬੰਕ ਹਾਊਸ ਸੀ ਜਾਂ ਛੋਟੀ ਜਿਹੀ ਸ਼ਹਿਰ ਜਿਹੀ ਸੀਗੀ ਜਿੱਥੇ ਅਸੀਂ ਰਹੇ ਆ। ਹਾਂਜੀ। ਹੈ ਹੀ ਨਹੀਂ ਸੀ, ਕੋਈ ਮਿਲਦਾ ਹੀ ਨਹੀਂ ਸੀ ਤਾਂ। ਓਕੇ। ਹੋਰ ਕੋਈ? ਉੱਥੇ ਤਾਂ ਪਾਣੀ ਵੀ ਨਹੀਂ ਸੀ ਠੰਡਾ, ਤੱਤਾ ਪਾਣੀ ਵੀ ਹੈ ਨਹੀਂ ਸੀਗਾ ਜੇ ਚ ਅਸੀਂ ਰਹੇ। ਉਦਾਂ ਇੱਕ ਰੂਮ ਸੀਗਾ, ਇੱਕ ਕਿਚਨ ਮਾੜਾ ਜਿਹਾ। ਹੋਰ ਇੱਥੇ ਕੋਈ ਤੰਗੀ ਹੋਈ ਆ? ਉੱਥੇ ਪੰਜਾਬੀ ਗਰੋਸਰੀ ਮਿਲ ਜਾਂਦੀ ਸੀ? ਨਹੀਂ, ਉੱਥੇ ਤਾਂ ਕੋਈ ਨਹੀਂ ਸੀਗਾ, ਗੋਡਨੋਂ ਆ ਕੇ ਲਿਜਾਂਦੇ ਸੀ। ਓਕੇ। ਤੇ ਫਿਰ ਗੋਲਡਨ ਦੇ ਵਿੱਚ ਮਿਲ ਜਾਂਦੀ ਹੁੰਦੀ ਸੀ ਪੰਜਾਬੀ ਗਰੋਸਰੀ? ਮਿਲਦੀ ਸੀ, ਆਟਾ ਮਿਲ ਜਾਂਦਾ ਸੀ, ਦਾਲਾਂ ਉੱਥੋਂ ਲੈ ਸੀ ਵਿਕਟੋਰੀਆ ਤੋਂ ਹੀ। ਓਕੇ। ਤੁਹਾਨੂੰ ਹੋਰ ਕੁਛ ਚੇਤਾ ਉਸ ਜਦੋਂ ਤੁਸੀਂ ਉੱਥੇ ਗੋਲਡਨ ਡੋਨਲਡ ਰਹਿੰਦੇ ਸੀ? ਤੁਹਾਨੂੰ ਹੋਰ ਕੋਈ ਕਹਾਣੀਆਂ ਚੇਤਾ ਉਸ ਵੇਲੇ ਦੀਆਂ? ਗੱਲਾਂ ਦਾ ਹੀ ਚੇਤਾ ਆ। ਪਹਿਲਾਂ ਖਿਆਈ ਬਹੁਤ ਸੀ ਪਹਿਲਾਂ, ਕਿਹੜੀਆਂ ਹੁਣ ਕੋਲ ਕਾਰਾਂ ਸੀਗੀਆਂ। ਹਾਂਜੀ। ਤੁਰ ਕੇ ਆਉਣਾ ਬੱਸ ਨੂੰ, ਫਿਰ ਬੱਸੇ ਆ ਕੇ ਗਰੋਸਰੀ ਲਿਜਾਣੀ, ਇੱਧਰੋਂ ਟੈਕਸੀ 'ਚ ਚੱਲ ਜਾਣਾ ਗਰੋਸਰੀ ਲੈ ਕੇ। ਉੱਥੇ ਕੋਈ ਗੋਰੇ ਜਾਂ ਹੋਰ? ਗੋਰੇ ਬਹੁਤ ਹੈਲਪ ਕਰਦੇ ਸੀ, ਗੋਰੇ ਰਹਿੰਦੇ ਸੀ ਉੱਥੇ। ਓਕੇ। ਸਕੂਲ ਵੀ ਸੀਗਾ ਨਿਆਣਿਆਂ ਦਾ 5ਵੀਂ ਤੋਂ ਹੀ। ਹਾਂਜੀ। ਤੁਸੀਂ ਕਹਿੰਦੇ ਗੋਰੇ ਤੁਹਾਡੀ ਹੈਲਪ ਕਰਦੇ ਸੀ, ਕਿੰਦਾ ਹੈਲਪ ਕਰਦੇ ਸੀ ਗੋਰੇ ਤੁਹਾਡੀ? ਜੇ ਕੋਈ ਕਿਸੇ ਕਾਂ ਲੋੜ ਆ, ਜੇ ਰਾਜ ਤੁਰੇ ਜਾਣਾ ਗੋਡਨ ਨੂੰ ਆਈਦਾ ਸੀ, ਰੈਡ ਦੇ ਦਿੰਦੇ ਸੀ, ਇੱਥੇ ਟੌਣ ਚਾਤਾ ਨੇ। ਓਕੇ। ਤੁਸੀਂ ਕਦੇ ਵੀ ਮਹਿਸੂਸ ਕੀਤਾ ਕਿਸੇ ਨੇ ਤੁਹਾਡੇ ਨਾਲ ਫਰਕ ਕੀਤਾ ਹੋਵੇ? ਬਿਕਾਜ਼ ਨਹੀਂ, ਫਰਕ ਨਹੀਂ ਸੀ ਉਦੋਂ, ਆਪਣੇ ਬੰਦੇ ਭਾਜੀ ਹੁਣੀ, ਇਹਨਾਂ ਦੀ ਮੰਮੀ ਇੱਥੇ ਸੀਗੀ, ਭਰਾ ਇਹਨਾਂ ਦੇ, ਡੈਡੀ ਇਹਨਾਂ ਦਾ, ਸਾਰੇ ਉੱਥੇ ਡਾਨਰ ਰਹਿੰਦੇ ਸੀ, ਬਹੁਤ ਹੈਲਪ ਕਰਦੇ ਸੀ ਇੱਕ ਦੂਏ ਦੀ। ਹੁਣ ਸਾਨੂੰ ਇੰਗਲਿਸ਼ ਨਹੀਂ ਆਉਂਦੀ, ਜਿਹੜੇ ਪੜ੍ਹੇ ਹੋ ਸੀਗੇ ਉਹ ਏਦਾਂ ਹੈਲਪ ਕਰ ਦਿੰਦੇ ਸੀ ਇੰਗਲਿਸ਼ ਦੀ। ਓਕੇ। ਜੇ ਕਾਰਾਂ ਲੈ ਲਈਆਂ, ਫਿਰ ਕਾਰ 'ਚ ਅਗਲੇ ਉਹਨਾਂ ਨਾਲ ਆ ਕੇ ਗਰੋਸਰੀ ਲੈ ਜਾਣੀ। ਤੁਹਾਨੂੰ ਹੋਰ ਕੋਈ ਨਸਲ ਦੇ ਲੋਕੀ ਮਿਲੇ ਜਿਹੜੇ ਇੱਥੇ ਨੇਟਿਵ ਲੋਕੀ ਰਹਿੰਦੇ ਆ, ਜਾਂ ਹੋਰ ਕੋਈ ਲੋਕੀ? ਕੱਲੇ ਗੋਰੇ ਸੀ ਤੁਹਾਨੂੰ? ਨਹੀਂ, ਆਪਣੇ ਬੰਦੇ ਉਦੋਂ ਸੀਗੀਆਂ ਥੋੜੀਆਂ, 5-7 ਫੈਮਿਲੀ। ਹਾਂਜੀ। ਆਪਣੇ ਸੀਗੇ ਨਾਲੇ ਗੋਰੇ ਸੀ, ਤਾਂ ਹੋਰ ਕੋਈ ਬੰਦੇ ਸੀਗੇ ਇੱਥੇ ਜਿਹਦੇ ਨੇਟਿਵ ਲੋਕੀ ਹੁੰਦੇ ਆ ਇੱਥੇ ਵੀ? ਹੋਰ ਕੋਈ ਕੌਮ ਦੇ? ਹੋਰ ਤਾਂ ਨਹੀਂ, ਗੋਰੇ ਤਾਂ ਆਪਣੇ ਸੀ। ਅਸੀਂ ਮਹਿਲ 'ਚ ਰਹਿੰਦੇ ਸੀਗੇ ਹਨਾ। ਓਕੇ। ਸਿੰਗਲ ਬੰਦੇ ਜਿਹੜੇ ਸੀਗੇ, ਫੈਮਲੀਆਂ ਤੋਂ ਬਿਨਾਂ, ਉਹਨਾਂ ਦੀ ਰੋਟੀ ਮਹਿਲ 'ਚ ਪੱਕਦੀ ਸੀ। ਹਾਂਜੀ। ਤੁਹਾਨੂੰ ਕਦੇ ਗੋਰੇ ਨਾਲ ਆਪਣੇ ਟੱਕਰੇ ਜਦੋਂ ਤੁਸੀਂ ਇੱਥੇ ਰਹਿੰਦੇ ਸੀ? ਕਦੇ ਗੋਰੇ ਨਾਲ ਆਪਣੇ ਮਿਲੇ? ਆਹੋ, ਉਹੀ ਸੀਗੇ ਬੰਦੇ, ਅਸੀਂ ਸੀਗੇ ਪੰਜਾਬੀ ਬੰਦੇ ਜਾਂ ਗੋਰੇ ਸੀ। ਓਕੇ। ਤੁਸੀਂ ਕੈਨੇਡਾ ਦੇ ਵਿੱਚ ਤੁਸੀਂ ਪਹਿਲਾਂ ਵੈਨਕੂਵਰ ਰੁਕੇ, ਫਿਰ ਵਿਕਟੋਰੀਆ ਗਏ, ਫਿਰ ਇੱਥੇ ਡੋਨਲਡ ਨਾਲ ਗੋਲਡਨ ਆ ਗਏ। ਤੁਸੀਂ ਹੋਰ ਕਿਤੇ ਵੀ ਰਹੇ ਕੈਨੇਡਾ ਦੇ ਵਿੱਚ? ਨਹੀਂ, ਰਹੇ ਨਹੀਂ ਕਿਤੇ। No. ਇੱਥੋਂ ਫੇਰ ਉੱਥੇ ਚਲੇ ਗਏ ਵੈਨਕੂਵਰ। ਓਕੇ। ਇੱਥੇ ਉਹ ਰਹਿ ਗਏ, ਹੁਣ ਤੁਸੀਂ ਬੈਕ ਹੁਣ ਮੁੜ ਗਏ ਵੈਨਕੂਵਰ। ਤੁਸੀਂ ਵੈਨਕੂਵਰ ਕਦੋਂ? ਕਿਹੜੇ? ਸਾਨੂੰ 20-22 ਸਾਲ ਹੋ ਗਏ। ਓਕੇ। ਤੁਸੀਂ ਵਾਪਸ ਵੀ ਇੰਡੀਆ ਮੁੜੇ ਜਦੋਂ ਦੇ ਤੁਸੀਂ ਇੱਥੇ ਆਏ ਆ?
ਕੈਨੇਡਾ ਨੂੰ? ਬਸ ਹੁਣ ਮਗਰੋਂ ਗਏ, ਪਹਿਲਾਂ ਵੀ 25 ਸਾਲ ਨਹੀਂ ਗਏ। 25 ਸਾਲ ਤੋਂ ਬਾਅਦ ਤੁਸੀਂ ਗਏ ਪਹਿਲੀ ਵਾਰੀ ਹਾਂ ਇੰਡੀਆ ਨੂੰ? ਹਾਂ। ਤੇ ਤੁਸੀਂ ਇੱਥੇ ਆ ਕੇ ਹੋਰ ਕਿਸੇ ਨੂੰ ਵੀ ਆਪਣੇ ਰਿਸ਼ਤੇਦਾਰ ਆਏ ਬੈਸਟਰ ਇੱਥੇ ਓਕੇ ਬੰਦੇ, ਓਕੇ ਫਿਰ ਉਹਨਾਂ ਨੂੰ ਸੈੱਟ ਕੀਤਾ। ਓਕੇ, ਤੁਸੀਂ ਆਪਣੇ ਹੋਰ ਰਿਸ਼ਤੇਦਾਰ ਕੋਈ ਮੰਗਾਏ ਇੱਥੇ? ਰਿਸ਼ਤੇਦਾਰ ਹੀ ਸਹੁਰਿਆਂ ਦੇ ਮੇਰੇ ਸੀਗੇ। ਓਕੇ, ਹੋਰ ਕਿਸੇ ਨੂੰ ਤੁਸੀਂ ਮੰਗਾਇਆ ਇੱਥੇ ਕੈਨੇਡਾ ਨੂੰ ਆਪਣੇ ਸਹੁਰਿਆਂ ਤੋਂ? ਨਹੀਂ, ਵਿਕਟੋਰੀਆ ਤੋਂ ਤਾਂ ਫਿਰ ਅੱਗੇ ਪਹਿਲਾਂ ਹੀ ਸੈੱਟ ਹੋਏ ਹੋਏ ਸੀਗੇ। ਹਾਂਜੀ, ਉਹਨਾਂ ਨੂੰ ਨਹੀਂ ਕੁਛ ਮੰਗਾਇਆ। ਓਕੇ, ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀਆਂ ਜੋ ਤੁਸੀਂ ਸਾਂਝੀਆਂ ਕਰਨੀਆਂ ਚਾਹੁੰਦੇ ਆ? ਨਹੀਂ, ਉਹ ਤਾਂ ਮੇਰੇ ਕੋਲ ਕੋਈ ਨਹੀਂ। ਓਕੇ, ਇੱਥੇ ਜਦੋਂ 22 ਸਾਲ ਮਿਲਾਂ 'ਚ ਕੰਮ ਕਰਦੇ ਸੀ, ਫਿਰ ਜਿਹੜੀ ਟੀਮੀਆਂ ਸੀ ਕਰਦੀ ਉਹ ਕੀ ਕਰਦੀਆਂ ਹੁੰਦੀਆਂ ਸੀ? ਟੀਮੀ ਵਾਲੇ ਤਾਂ ਉੱਥੇ ਕੋਈ ਕੰਮ ਨਹੀਂ ਸੀ। ਹਾਂਜੀ, ਫਿਰ ਉਹ ਘਰ ਆ ਕੇ ਨਿਆਣੇ ਸੰਭਾਲਦੀਆਂ ਸੀ? ਆ ਕੇ ਲੱਗੀਆਂ ਕੰਮ ਤੇ। ਓਕੇ, ਕੀ ਕੰਮ ਲੱਗੀ ਆ ਆਪਣੀਆਂ ਕੋਈ ਟੀਮੀਆਂ? ਮੋਟਰ 'ਚ, ਕੋਈ ਡਿਸ਼ ਵਾਸ਼ ਦਾ, ਰੈਸਟੋਰੈਂਟ 'ਚ। ਓਕੇ, ਤੇ ਤੁਸੀਂ ਇੰਦਾ ਦਾ ਕੋਈ ਕੰਮ ਕੀਤਾ? ਮੈਂ ਗੋਡਨ ਆ ਕੇ ਉੱਥੋਂ ਆਉਂਦੀ ਹੁੰਦੀ ਸੀ, ਫਿਰ ਮੈਂ ਲਾਇਸੈਂਸ ਲੈ ਲਿਆ ਕਾਰ ਦਾ। ਓਕੇ, ਉੱਥੋਂ ਡਾਨਰ ਤੋਂ ਆਉਂਦੀ ਹੁੰਦੀ ਸੀ ਉੱਥੇ ਗੋਡਨ ਰੈਸਟੋਰੈਂਟ 'ਚ ਭਾਂਡੇ ਧੋਣ ਦਾ। ਓਕੇ, ਤੇ ਫਿਰ ਤੁਹਾਡੇ ਨਿਆਣੇ ਉੱਥੇ ਗੋਲਡਨ ਸਕੂਲ ਪੜ੍ਹਦੇ ਸੀ? ਡਾਨਰ ਪਹਿਲਾਂ ਪੜ੍ਹੇ ਹਾਂਜੀ, ਡੋਨਲਡ ਦੇ ਵਿੱਚ। ਓਕੇ, ਇਹ 6ਵੀਂ 'ਚ ਰਾਣੀ ਫਿਰ ਬੱਸੇ ਆਉਂਦੀ ਸੀ ਗੋਡਨ। ਓਕੇ, ਓਕੇ, ਤੇ ਤੁਸੀਂ ਕਦੇ ਵੀ ਇੰਡੀਆ ਚੇਤੇ ਕੀਤਾ, ਯਾਦ ਕੀਤਾ ਇੰਡੀਆ ਤੁਸੀਂ? ਇੰਡੀਆ ਤੇ ਚੇਤੇ ਹੀ ਰਹਿਣਾ। ਹਾਂਜੀ, ਜੋ ਤੁਸੀਂ ਇੱਥੇ ਕੈਨੇਡਾ ਨੂੰ ਆ ਗਏ ਸੀ ਤੁਹਾਨੂੰ ਕਿੰਦਾ ਸੀ, ਤੁਸੀਂ ਯਾਦ ਕਰਦੇ ਸੀ ਇੰਡੀਆ ਤੁਸੀਂ? ਉਦੋਂ ਤਾਂ ਪਹਿਲਾਂ ਤਾਂ ਸਾਰਿਆਂ ਨੇ ਹੁੰਦਾ ਆ ਭਈ। ਹਾਂਜੀ, ਇਦੋਂ ਤਾਂ ਕਹਿਣਾ ਇੰਡੀਆ ਹੀ ਚੰਗਾ ਸੀਗਾ, ਜਿੰਨੇ ਇੱਥੇ ਤੰਗ ਹੋਏ ਆ ਕੇ। ਹਾਂਜੀ, ਜਦੋਂ ਤੁਸੀਂ ਇੱਥੇ ਆਏ ਗੋਲਡਨ ਦੇ ਵਿੱਚ, ਉਦੋਂ ਇੱਥੇ ਗੁਰਦੁਆਰਾ ਸੀਗਾ? ਨਹੀਂ, ਗੁਰਦੁਆਰਾ ਨਹੀਂ। ਓਕੇ, ਮਗਰੋਂ ਬਣੇ। ਓਕੇ, ਫਿਰ ਜਿਹੜੀ ਆਪਣੇ ਸੀਗੇ, ਫਿਰ ਕੀ ਕਰਦੇ ਹੁੰਦੇ ਸੀਗੇ ਜਦੋਂ ਪਾਠ ਕਰਨਾ ਹੋਵੇ ਜਾਂ ਵਿਆਹ ਇੱਕ ਦੋ ਹੋਏ ਇੱਥੇ, ਇੱਕ ਹੁੰਦਾ ਸੀਗਾ ਹਾਲ। ਹਾਂਜੀ, ਉਹ 'ਚ ਮਹਾਰਾਜ ਰੱਖ ਲੈਣਾ ਲਿਆ ਕੇ ਬੀੜ। ਓਕੇ, ਮਹਾਰਾਜ ਜੀ ਬੀੜ ਫਿਰ ਕਿਤੇ ਲਿਆਉਂਦੇ ਸੀ, ਏਦਾਂ ਨਹੀਂ ਮੈਨੂੰ ਪਤਾ। ਓਕੇ, ਤਾਂ ਚੇਤਾ ਨਹੀਂ ਕਿੱਥੇ ਬੀੜ ਲਾਦੇ ਸੀਗੇ, ਕਿੱਥੋਂ ਲਿਆਉਂਦੇ ਸੀ ਬੀੜ ਰੱਖ ਕੇ ਫਿਰ ਵਿਆਹ ਕਰ ਦਿੰਦੇ ਸੀ। ਓਕੇ, ਹੋਰ ਆਪਣੀ ਕਮਿਊਨਿਟੀ ਕੀ ਕਰਦੀ ਹੁੰਦੀ ਸੀ ਗੋਲਡਨ ਦੇ ਵਿੱਚ? ਕਦੀ ਜਾਂ ਡੋਨਲਡ ਦੇ ਵਿੱਚ ਇਕੱਠਾ ਹੋਣੇ ਲਈ ਕੀ ਕਰਦੇ ਸੀ? ਵੀ ਉੱਥੇ ਗੁਰਦੁਆਰਾ ਨਹੀਂ ਸੀ ਕੋਈ ਜਿੱਥੇ ਲੋਕੀ ਇਕੱਠੇ ਹੋ ਸਕਦੇ ਸੀ? ਬਹਿ ਲੈਣਾ, ਇੱਕ ਘਰ ਚਾਹ ਪਾਣੀ ਪੀ ਲੈਣਾ। ਓਕੇ, ਉਹ ਤਾਂ ਕੁਛ ਨਹੀਂ ਸੀ। ਤੇ ਸਾਰੀਆਂ ਆਪਣੀਆਂ ਟੀਮੀਆਂ ਇਕੱਠੀਆਂ ਹੋ ਕੇ ਚਾਹ ਪੀਂਦੀਆਂ ਸੀ? ਜਿੰਨੀਆਂ ਕੋ ਉੱਥੇ ਰਹਿੰਦੀਆਂ ਸੀ। ਓਕੇ, ਤੁਸੀਂ ਕਿਸੇ ਦੇ ਘਰ ਮਿਲਦੇ ਹੁੰਦੇ ਸੀ ਜਾਂ ਹੋਰ ਕਿਤੇ? ਘਰ, ਹੋਰ ਕਿੱਥੇ ਜਾਣਾ ਸੀ। ਓਕੇ, ਓਕੇ, ਜਾਂ ਬਾਹਰ ਬਾਗਾਂ ਚਲ ਜਾਣਾ ਇਕੱਠੀਆਂ ਹੋ ਕੇ। ਓਕੇ, ਫਿਰ ਰਿੱਛ ਵੀ ਹੁੰਦੇ ਸੀਗੇ। ਕੀ ਹੁੰਦੇ ਸੀ? ਰਿੱਛ। ਓਕੇ, ਬੇਰ ਜੇ ਹਾਂ, ਹਾਂਜੀ। ਕਿੰਨੀਆਂ ਆਪਣੀਆਂ ਟੀਮੀਆਂ ਹੋ ਗਈਆਂ ਉੱਥੇ ਗੋਲਡਨ ਦੇ ਵਿੱਚ, ਇੱਥੇ ਡੋਨਲਡ ਦੇ ਵਿੱਚ? ਪਹਿਲਾਂ 5-7 ਹੀ ਸੀਗੀਆਂ ਜਦ ਅਸੀਂ ਆਏ। ਕਿੰਨੀਆਂ ਸੀ? 5-6। ਓਕੇ, ਤੇ ਤੁਸੀਂ 5-6 ਇਕੱਠੀਆਂ ਹੋ ਗਏ, ਫਿਰ ਤੁਸੀਂ ਗੱਲਬਾਤ ਕਰ ਲੈਂਦੀਆਂ ਸੀ? ਆਹੋ, ਬਹਿ ਲੈਣਾ ਇਕੱਠੀਆਂ ਹੋ ਕੇ, ਇੱਕ ਘਰ ਚਾਹ ਪਾਣੀ ਪੀ ਲੈਣਾ, ਬਾਹਰ ਬਾਗ ਕਰੇ ਆਉਣੀ। ਹਾਂਜੀ, ਮੇਲ ਚਿੱਠੀਆਂ ਦੇਖਣ ਚੱਲ ਜਾਣਾ ਮੇਲ ਉਸ ਵਿੱਚ। ਓਕੇ, ਓਕੇ, ਤੁਹਾਨੂੰ ਇੰਦਾ ਦੀ ਕੋਈ ਹੋਰ ਕਹਾਣੀ ਹੈਗੀ ਆ? ਨਹੀਂ। ਨੋ। ਤੇ ਜਿਹੜੇ ਆਪਣੇ ਬੰਦੇ ਸੀ ਉਹ ਕੀ ਕਰਦੇ ਸੀ? ਉਹ ਬੈਂਕ 'ਚ ਕਰਦੇ ਸੀ। ਓਕੇ, ਤਾਂ ਮਿਲਣ ਤੋਂ ਬਾਅਦ ਵੀਕਐਂਡ ਜਦੋਂ ਕੰਮ ਹੱਟ ਜਦੋਂ ਸੀ ਵੀਕਐਂਡ ਤੇ ਘਰ ਹੀ ਰਹਿਣਾ। ਕੰਮ ਨਹੀਂ ਸੀ। ਓਕੇ, ਤੁਸੀਂ ਘਰ ਕੀ ਕਰਦੇ ਸੀ? ਇਕੱਲੇ ਘਰ ਦੀ ਸਫਾਈ, ਨਿਆਣਿਆਂ ਨੂੰ ਸੰਭਾਲਣਾ? ਨਿਆਣੇ ਤੇ ਛੋਟੇ ਨਿਆਣੇ ਵੀ ਸੀਗੇ ਉਦੋਂ, ਮਗਰੋਂ ਰਾਣੀ ਤੋਂ ਛੋਟੇ ਸੀਗੇ 2 ਨਿਆਣੇ ਬੱਚੇ। ਓਕੇ, ਉਹ ਪਾਲੇ। ਓਕੇ, ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀਆਂ? ਨਹੀਂ, ਕਹਾਣੀ ਤਾਂ ਹੈ ਨਹੀਂ ਕੋਈ। ਓਕੇ, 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 ਥੈਂਕ ਯੂ। ਆਪਣੀ ਤਾਂ ਦੱਸ ਦਿੱਤੀ। ਓਕੇ,
Okay. Okay, thank you, Auntie G. ਓਕੇ Yeah.